ਇੱਥੇ ਨਹੀਂ ਸੁਣਾਈ ਹੋਣੀ ਕੋਈ ਵੀ ਮੈਂ ਸੱਚੀ ਗੱਲ ਨਾ ਇੱਥੇ ਨਹੀਂ ਸੁਣਾਈ ਹੋਣੀ जो बाहर ऐसे जो साहब ने गल की एसएचओ ने कहा है कि ਤੁਸੀਂ ਆਪਣੀ ਮਰਜ਼ੀ ਨਾਲ ਲੈ ਜਿੱਦਣ ਪਹਿਲਾਂ ਲੈ ਕੇ ਜਿੱਦਣ ਉਹਨੇ ਗੋਰੇ ਕਿਹਾ ਇਹਨਾਂ ਨੇ ਤਾਂ ਸਾਨੂੰ 4 ਦਿਨ ਦਾ ਟਾਈਮ ਦਿਓ ਤਾਂ ਹੀ ਬੰਦਾ ਤੁਹਾਡਾ ਠੀਕ ਕਰ ਦਾਂਗੇ ਜੋ ਇਹਨਾਂ ਜਦੋਂ ਤੁਸੀਂ ਲੈ ਕੇ ਗਏ ਆ ਇਹਨਾਂ ਦਾ ਕਹਿਣਾ ਹੈ ਕਿ ਉਹ ਬਿਲਕੁਲ ਸਟੇਬਲ ਸੀਗੇ ਉਹ ਠੀਕ ਸੀਗੇ ਹੈ ਜੀ ਸਟੇਬਲ ਸੀ चालू किया फिर जाते सर कि डेड हो गया साह दिंदे अगलिया गलत गाइड करते हो इसे करके सारी प्रॉब्लम चलो ठीक है मैडम दसो तुसी भी ताड़ा पति गया है सानू हमदर्दी ताड़े नाल दुख है इस गल दा चलो मैं आओ तुसी बेटे आ तू इहदा बेटा कित्थे आ बेटे नू बुला यार एक मिनट बीबी आओ आओ एक मिनट सामने आओ मजब जी भैन जी आओ एक मिनट बेटे नू बुलाओ बेटे आ बेटे हाँ जी मैम की है सारी गलबात की कारण है धरना लाए का तुसी रूबी हॉस्पिटल आए हो धरना लाया है की कारण है असी ना लाया क्योंकि सर अं इतों गए हैं तो साढ़े मरीज नहीं सी है बस अं इतों गए हैं तो सानू पता लगा कि नहीं है सानू कल दे ही पता ही कि नहीं है पर सानू कहिंदे कि नहीं असी नींद दे इंजैक्शन दिते डॉक्टर विशाल है जो जिन्होंने मैंने ये गल कही वो अमरजेंसी से उन्होंने ड्यूटी होंगी है वो कहिंदे कि इन्हों इंजैक्शन दिते हुए नींद दे डॉक्टर विशाल ने यह गल कही है और उन्होंने नाल एक डॉक्टर होर है वह भी यही गल कहिंदे सी मैडम कंडीशन ज़्यादा सीरीयस है तो चलो बाकी रब आसरा सानू नहीं पता सर की गल हुई पर सानू इन्ना पता सी भी नहीं है ਸਾਨੂੰ ਇੰਨਾ ਪਤਾ ਸੀ ਮੈਮ ਕਿਦਾਂ ਲੈ ਕੇ ਤੁਸੀਂ ਇੱਥੋਂ ਜਿਹੜਾ ਸ਼ਿਫਟਿੰਗ ਕੀਤੀ ਹੈ ਕਿਦਾਂ ਲੈ ਕੇ ਅੱਜ ਲੈ ਕੇ ਗਏ ਅਸੀਂ ਕਿਹੜੇ ਹਸਪੀਟਲ ਲੈ ਕੇ ਗਏ ਅਸੀਂ ਐਸਜੀਐਲ ਲੈ ਕੇ ਗਏ ਤੇ ਐਸਜੀਐਲ ਜਦੋਂ ਪਹੁੰਚੇ ਐਸਜੀਐਲ ਵਾਲੇ ਨੇ ਕੀ ਕਿਹਾ ਐਸਜੀਐਲ ਵਾਲੇ ਆਪਾਂ ਲੈ ਕੇ ਗਏ ਜਿਹਨਾਂ ਨੇ ਐਮਰਜੈਂਸੀ ਲੈ ਕੇ ਗਏ ਉਹ ਕਹਿੰਦੇ ਜੀ ਡੈਥ ਹੋਈ ਪਈ ਹੈ ਅਸੀਂ ਕਿਹਾ ਕਿੰਨਾ ਕੁ ਟਾਈਮ ਹੋਇਆ ਕਹਿੰਦੇ 2 ਦਿਨ ਪਹਿਲਾਂ ਹੋ ਤੇ ਡੈਥ ਹੋ ਚੁੱਕੀ ਹੈ 2 ਦਿਨ ਪਹਿਲਾਂ ਹਾਂਜੀ ਡੈਥ ਹੋ ਗਈ ਹੈ ਤੇ ਮੈਮ ਕੀ ਪ੍ਰੋਬਲਮ ਸੀ ਫਾਦਰ ਨੂੰ ਉਹਨਾਂ ਇਹਨਾਂ ਸਿਰ ਦੇ ਨਾਲ ਅਟੈਕ ਹੋਣ ਕਰਕੇ ਉਹਨਾਂ ਦੀ ਸਿਰ ਦੀ ਨਾੜੀ ਬਲੌਕ ਹੋ ਗਈ ਪ੍ਰੇਟ ਹੋਇਆ ਸਿਰ ਦੀ ਨਾੜੀ ਫਟ ਗਈ ਪ੍ਰੇਟ ਹੋਇਆ ਸਿਰ ਦਾ ਆਪਰੇਸ਼ਨ ਹੋਇਆ ਹਾਂਜੀ ਕਿੰਨੇ ਚਿਰ ਪਹਿਲਾਂ ਇਦਾਂ ਮਤਲਬ ਤੁਹਾਡੇ ਫਾਦਰ ਨੂੰ ਅਟੈਕ ਹੋਇਆ ਸੀ ਜਿਹੜਾ ਮਤਲਬ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਦਾਖਲ ਕਰਾਇਆ ਕਿੰਨੇ ਚਿਰ ਪਹਿਲਾਂ ਕਰਾਇਆ ਅਸੀਂ 18 ਤਰੀਕ ਨੂੰ ਲੈ ਕੇ ਆਏ ਸੀ ਉਦੋਂ ਹੀ ਉਸੇ ਦਿਨ ਅਸੀਂ ਲੈ ਕੇ ਆਏ ਸੀ ਇੱਥੇ ਸੋ ਫਾਦਰ ਸਾਹਿਬ ICU 'ਚ ਸੀ ਕਿ ਵੈਂਟੀ ਦੇ ਉੱਤੇ ਸੀ ਵੈਂਟੀਲੇਟਰ ਤੇ ICU 'ਚ ਰਹੇ ਜਿੰਨੇ ਦਿਨ ਵੀ ਰਹੇ ਵੈਂਟੀਲੇਟਰ ਤੇ ਹੀ ਰਹੇ ਸਾਨੂੰ ਕਹਿੰਦੇ ਸੀਰੀਅਸ ਹੈ ਮਾੜਾ ਮੋਟਾ ਹੱਥ ਹਿਲਾਉਂਦੇ ਸੀ ਉਹ ਵੀ ਹਿਲਾਉਣੋਂ ਹਟ ਗਏ ਸੀ सीरियस कंडीशन इन्हों ने सानू पैसों दे करके दवाई भी नहीं दी साड़ी दवाई भी बंद कर दी 28,000 रुपया साडा पड़ा इन्हें दवाई साड़ी बंद कर दी कहते कि सही दवाई नहीं दे सकते पैसे दोगे तो दवाई देनी है किन्ने पैसे तुसी जमा करा चुके हो हले तक साढ़ा 4-5 लाख तो हो ही चुकया जिहड़ा अज साडे को इन्होंने मंगया ही जाण दा कहिंदे सी 1,14,000 रुपया दोगे तो तुहानू जाण देना है इन्हें जमा कराओ बड़ियां मिन्नतां कीतियां बड़े तरले कीते फिर इन्होंने सानू लास्ट ते आके कहता 60,000 रुपये दे विच सानू भेज दिता कोई वजह सी जिहड़ा इन्होंने सानू 60,000 ते भेजिया नहीं तो इन्ने दिनों के 99,000 लाख तो थले आउंदे नहीं सी सानू जाण नहीं सी दिंदे तो हुण इन्होंने अज सानू 60,000 दे विच भेज दिता कि जाओ लै जाओ किन्ना पैसा हले भी मंग रहे आ हले कुछ नहीं असी क्यों नहीं हजले नहीं कुछ भी क्योंकि 1,10,000 दे विच गल होई सी 60,000 दे के लैके चले गए सी इत्थों मैम 1 महीना फादर नू रखिया इत्थे हाँ जी रोज़ का जो ICU का खर्चा ही मेरे ख्याल ना तकरीबन 10,000 पर डे 11,000 रुपया तो ICU का खर्चा कितना खर्चा चल रहा है असं इदा इधर उधर फट फुट के टाइम पास करते अपना कभी रिश्तेदार कोई असं रिश्तेदार नहीं छड़िया कोई अं इदा की चीज़ नहीं छड़ी
ਘਰ ਦਾ ਗੁਜ਼ਾਰਾ ਕਿੱਦਾਂ ਹੋ ਰਿਹਾ ਸੀ ਇਸ ਤਰੀਕੇ ਨਾਲ ਜਿੱਦਾਂ ਤੁਸੀਂ ਹੌਸਪੀਟਲ ਵੀ ਆ ਰਹੇ ਹੋ ਘਰ ਦਾ ਹੀ ਸਰ ਅਸੀਂ ਇੱਥੇ ਆ ਜਾਂਦੇ ਸੀ ਹੌਸਪੀਟਲ ਰੋਟੀ ਕੋਈ ਦੇ ਗਿਆ ਠੀਕ ਆ ਆਈ ਜਾਂਦੀ ਸੀ ਅਸੀਂ ਇੱਥੇ ਕਦੀ ਕਿਸੇ ਕੋਲ ਫੜ ਪੈਸੇ ਕਦੀ ਕਿਸੇ ਕੋਲ ਫੜ ਪਰ ਇਹਨਾਂ ਨੇ ਤਾਂ ਸਾਡੀ ਦਵਾਈ ਵੀ ਬੰਦ ਕਰਤੀ ਹਾਰ ਕੇ ਅਸੀਂ ਜਿੰਨੇ ਸਾਡੇ ਕੋਲ ਹੁੰਦੇ ਅਸੀਂ ਦਵਾਈ ਲੈ ਲਈ ਦੀ ਸੀਗੀ ਨਹੀਂ ਤਾਂ ਫਿਰ ਨਾ ਸੀ ਉਹਨਾਂ 99,000 ਰੁਪਏ 'ਚ ਮੈਂ ਕਿਹਾ ਸਰ 46,000 ਰੁਪਇਆ ਸਾਡਾ ਬਣਿਆ ਸਾਨੂੰ ਜਾ ਲੈਂਦੇ ਅਸੀਂ ਕਿਤੇ ਹੋਰ ਦਿਖਾਉਣਾ ਸਰ ਮੈਂ ਕਿਹਾ ਸਰ ਮੈਨੂੰ ਰਿਪੋਰਟਾਂ ਦਿਖਾ ਦਿਓ ਕਿਸੇ ਹੋਰ ਡਾਕਟਰ ਨੂੰ ਦਿਖਾ ਲਿਆ ਮੈਨੂੰ ਇੱਥੇ ਯਕੀਨ ਨਹੀਂ ਦਿਖਾਉਣਾ ਹੀ ਇੱਥੇ ਰਹਿਣਾ ਤਾਂ ਡਾਕਟਰ ਵਿੰਦਾਸ਼ੂ ਕਹਿੰਦੇ ਕਿ ਨਹੀਂ ਮੈਡਮ ਤੁਸੀਂ 2 ਦਿਨ ਸਾਨੂੰ ਦੇ ਦਿਓ 2 ਦਿਨ ਦੇ ਦਿਓ ਜੇ ਜਾਣਾ ਵਾ 46,000 ਰੁਪਏ ਜਮ੍ਹਾਂ ਕਰਾ ਜਾਓ ਫਿਰ ਤੁਹਾਨੂੰ ਜਾਣ ਦੇਣਾ ਰਿਪੋਰਟ ਵੀ ਤੁਹਾਨੂੰ ਫਿਰ ਮਿਲਣੀ ਹੈ ਇਹਨਾਂ ਨੇ ਸਾਨੂੰ ਕੋਈ ਰਿਪੋਰਟ ਨਹੀਂ ਦਿਖਾਈ ਸੋ ਹੁਣ ਮੈਮ ਤੁਸੀਂ ਇੱਥੇ ਪੁਲਿਸ ਨੂੰ ਬੁਲਾਇਆ ਅਤੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਦੇਖੋ ਜੀ ਇਹ ਤਾਂ ਪੁਲਿਸ ਨੂੰ ਪੁੱਛ ਲਓ ਕਿ ਕੀ ਸਾਨੂੰ ਦੱਸਦੇ ਆ ਕੀ ਕਹਿੰਦੇ ਆ ਕਿ ਸਾਨੂੰ ਤਾਂ ਅਸੀਂ ਤਾਂ ਕਰਜਾਈ ਬਹੁਤ ਹੋ ਗਏ ਥੱਲੇ ਲੱਗ ਗਏ ਸਾਨੂੰ ਨਹੀਂ ਪਤਾ ਵੀ ਅਸੀਂ ਹੁਣ ਕੀ ਸਾਡਾ ਬਣਨਾ ਉਹ ਪੇਟ ਕੇ ਲਾਹਨਤਾ ਦੇ ਗਈ ਡਾਕਟਰ ਨੂੰ ਉਹਨੂੰ ਜਦੋਂ ਪੈਸੇ ਦੇਤੇ ਨਾ ਸਾਰੇ ਉਹਨੂੰ ਕਹਿੰਦਾ ਤੁਹਾਡੀ ਤੁਹਾਡਾ ਬੰਦਾ ਸਪੇਅਰ ਹੋ ਗਿਆ ਨੂੰ ਲੈ ਜਾਓ ਚੱਕ ਕੇ ਤੇ ਜਨਾਨੀ ਇੰਨਾ ਰੋਂਦੀ ਕਹਿੰਦੀ ਮੈਂ ਆਪਣਾ ਘਰ ਵੇਚਿਆ ਕਹਿੰਦੀ ਕੋਈ ਪੱਲੇ ਨਹੀਂ ਪਿਆ ਮੇਰੇ ਇੱਦਾਂ ਹੀ ਸਾਡੇ ਇਹਨਾਂ ਨੇ ਕੀਤੀਆਂ ਨੇ ਭਾਅ ਜੀ ਕਈ ਦਿਨਾਂ ਦੇ ਲਾਲਚ ਦੇਈ ਜਾਂਦਾ ਸਾਨੂੰ ਕਹਿੰਦਾ ਤੁਹਾਡਾ ਮਤਲਬ ਬੰਦਾ ਸੈੱਟ ਹੋ ਜਾਣਾ ਇਹਦੇ ਫੈਕਸ਼ਨ ਆ ਛਾਤੀ ਦੇ ਇਹਨੇ ਫੈਕਸ਼ਨ ਕਿਹਾ ਸੀਗਾ ਅਸੀਂ ਕਈ ਵਾਰ ਪੁੱਛਿਆ ਸਾਡਾ ਪ੍ਰਾਹੁਣਾ ਸੀਗਾ ਹਰਿਆਣੇ ਤੋਂ ਆਇਆ ਉਹਨੂੰ ਕਹੀ ਜਾਂਦਾ ਸੀ ਕਹਿੰਦਾ ਡਾਕਟਰ ਸਾਹਿਬ ਤੁਹਾਡੇ ਘਰ ਹੀ ਸਾਡੀ ਅਰਦਾਸ ਬੇਨਤੀ ਆ ਸਾਨੂੰ ਦੱਸੋ ਕੀ ਚੱਕਰ ਆ ਸਾਡਾ ਬੰਦਾ ਸੈੱਟ ਨਹੀਂ ਹੁੰਦਾ ਇਹ ਕਹਿੰਦਾ ਬਸ ਫੈਕਸ਼ਨ ਆ ਮਾੜੀ ਜੀ ਕਹਿੰਦਾ ਸੈੱਟ ਹੋ ਜਾਣਾ ਥੋੜ੍ਹੇ ਦਿਨਾਂ ਸੈੱਟ ਹੋ ਜੂਗਾ ਥੋੜ੍ਹੇ ਦਿਨਾਂ ਸੈੱਟ ਹੋ ਜੂ ਭਾਅ ਜੀ ਕਹਿੰਦੇ 15-20 ਦਿਨ ਹੋ ਗਏ ਇੱਦਾਂ ਕਰਦੇ ਲਾਲਚਿੰਦ ਦਿੰਦਾ ਰਿਹਾ ਡਾਕਟਰ ਦਾ ਨਾਂ ਕੀ ਆ ਡਾਕਟਰ ਭਾਜੀ ਉਹ ਫੋਟੋ ਲੱਗੀ ਡਾਕਟਰ ਮੈਨੂੰ ਨਾਂ ਤਾਂ ਪਤਾ ਨਹੀਂ ਇਧਰਲੇ ਪਾਸੇ ਫੋਟੋ ਲੱਗੀ ਕੀ ਮੈਮ ਨਾਮ ਕੀ ਸਾਹਮਣੇ ਦੀਪਾਂਸ਼ੂ ਡਾਕਟਰ ਆ ਕੀ ਬਾਸ਼ੂ ਇੱਕ ਹੋਰ ਡਾਕਟਰ ਆ ਜਿਹਨਾਂ ਦੇ ਇਦਾਂ ਪੁੱਛਾ ਉਹ ਪਤਾ ਨਹੀਂ ਕੌਣ ਆ ਡਾਕਟਰ ਉਹ ਸਾਨੂੰ ਜਾਣ ਹੀ ਨਹੀਂ ਦਿੰਦੇ ਉਹਨਾਂ ਨੇ ਕਿਹਾ ਕਿ ਮੈਡਮ ਪੈਸੇ ਜਮ੍ਹਾਂ ਕਰਾਓਗੇ ਤੇ ਤੁਸੀਂ ਜਾ ਸਕਦੇ 99,000 ਰੁਪਏ ਜਮ੍ਹਾਂ ਕਰਾਓ ਫਿਰ ਜਾਣ ਦੇਣਾ ਤੁਹਾਨੂੰ ਤੇ ਅੱਜ ਸਾਨੂੰ 60,000 ਦੇ ਵਿੱਚ ਇਹਨਾਂ ਨੇ ਤੋੜ ਦਿੱਤਾ ਲਾਇਸੈਂਸ ਸਰਦਰ ਜੋ ਅਸੀਂ ਇੱਥੇ ਆ ਕੇ ਦੇਖਿਆ ਹੈਗਾ ਆ ਜੋ ਆਬਜ਼ਰਵ ਕੀਤਾ ਜੋ ਪੁੱਛ ਗਿੱਛ ਤੋਂ ਪਤਾ ਲੱਗਿਆ ਆ ਕਿ ਪਿਛਲੇ 18 ਤਰੀਕ ਤੋਂ ਕਸ਼ਮੀਰ ਸਿੰਘ ਇੱਥੇ ਦਾਖਲ ਸੀ ਬ੍ਰੇਨ ਹੈਮਰੇਜ ਦੀ ਪ੍ਰੋਬਲਮ ਆਈ ਸੀ 18 ਤਰੀਕ ਨੂੰ ਇੱਥੇ 18-9 ਨੂੰ ਇਲਾਜ ਲਈ ਆਏ ਸੀਗੇ ਅਤੇ ਉਹਨਾਂ ਦਾ ਇੱਥੇ ਟ੍ਰੀਟਮੈਂਟ ਚੱਲਦਾ ਰਿਹਾ ਆ ਅੱਜ ਕ੍ਰਿਟੀਕਲ ਹਾਲਤ ਦੇ ਵਿੱਚ ਸੀਗੇ ਇਹ ਆਪਣੀ ਇੱਛਾ ਦੇ ਮੁਤਾਬਕ ਇੱਥੇ ਆਪਣੀ ਕੰਸੈਂਟ ਦੇ ਕੇ ਉਹਨੂੰ ਹਸਪਤਾਲ ਤੋਂ ਲੈ ਗਏ ਸੀਗੇ ਇਸ SGL ਜਾ ਕੇ ਉਹਨਾਂ ਦੀ ਡੈਥ ਹੋ ਗਈ ਆ ਉੱਥੇ ਫਾਈਲ ਤਿਆਰ ਕਰ ਰਹੇ ਸੀ ਜਦੋਂ ਜਿਸ ਦੌਰਾਨ ਉਹਨਾਂ ਦੀ ਡੈਥ ਹੋ ਗਈ ਆ ਜਿਵੇਂ ਸਾਨੂੰ ਪਤਾ ਲੱਗਿਆ ਹੈ ਸਰ ਫੈਮਿਲੀ ਮੈਂਬਰ ਦਾ ਕਹਿਣਾ ਇਹ ਆ ਕਿ ਜਦੋਂ ਮੈਂ ਉਹਨਾਂ ਨੇ ਕੀ ਕਹਿੰਦੇ ਉਹ ਕੀ ਕਹਿੰਦੇ ਉਹਨਾਂ ਤੇ ਮੈਂ ਨਹੀਂ ਮੈਂ ਜਿਹੜੀ ਗੱਲ ਸਰ ਤੁਹਾਨੂੰ ਦੋਨੋਂ ਪੱਖ ਸੁਣਨੇ ਪੈਣੇ ਆ ਜੀ ਬ੍ਰਦਰ ਮੇਰੀ ਗੱਲ ਸੁਣੋ ਅਗਲਾ ਦੱਸੋ ਕੀ ਹੈ ਕੀ ਕਰ ਰਹੇ ਸੀ ਜਦੋਂ ਲੈ ਕੇ ਗਏ ਆ ਜੀ ਉਹ ਕਹਿੰਦੇ ਨਵਲ ਚੱਲ ਰਹੀ ਸੀਗੀ ਤੁਸੀਂ ਇਹ ਕਹਿ ਰਹੇ ਆ ਤੇ ਉਹਨਾਂ ਦਾ ਕਹਿਣਾ ਇੱਥੋਂ ਜਦੋਂ ਲਗੇ ਆ ਪਹਿਲੋਂ ਨਾਲੋਂ ਵੀ ਕੰਡੀਸ਼ਨ ਮਾੜੀ ਸੀਗੀ ਫੈਮਿਲੀ ਮੈਂਬਰ ਤੋਂ ਤਾਂ ਕ੍ਰਿਟੀਕਲ ਹਾਲਤ ਦੇ ਵਿੱਚ ਉਹ ਡਾਕਟਰ ਵੀ ਕਹਿੰਦਾ ਜਦੋਂ ਇਹ ਉਸ ਟਾਈਮ ਕ੍ਰਿਟੀਕਲ ਹਾਲਤ ਸੀ ਪਰ ਇਹ ਆਪਣੀ ਕੰਸੈਂਟ ਦੇ ਨਾਲ ਨਾਲ ਲੈ ਕੇ ਕਰ ਦਿੱਤਾ ਗਿਆ ਉਹ ਕਹਿੰਦੇ 2 ਦਿਨ ਪਹਿਲਾਂ ਦੀ ਡੈਥ ਹੋ ਗਈ ਆ ਉਹਨਾਂ ਦਾ ਕਹਿਣਾ ਇਹ ਆ ਫੈਮਿਲੀ ਮੈਂਬਰ ਦਾ ਫੈਮਿਲੀ ਮੈਂਬਰ ਦਾ ਇਹ ਡਾਕਟਰ ਇੱਥੇ ਤਾਂ ਫਿਰ ਅਸੀਂ ਤਾਂ ਉਸ ਚੀਜ਼ ਲਈ ਤਿਆਰ ਸੀ ਚਲੋ ਮੈਡੀਕਲ ਕਰਾਉਣੇ ਪਰ ਇਸ ਚੀਜ਼ ਲਈ ਉਹ ਰਾਜ਼ੀ ਨਹੀਂ ਹੋਏ ਹੈਗੇ ਅਸੀਂ ਪੋਸਟਮਾਰਟਮ ਕਰਾ ਕੇ ਤਾਂ ਡਾਕਟਰਾਂ ਨੇ ਦੱਸਣਾ ਸੀਗਾ ਹਾਂਜੀ ਠੀਕ ਹੈ ਪਰ ਇਹ ਸਾਨੂੰ ਹੁਣ ਇੱਥੇ ਆ ਕੇ ਜੋ ਕਿ ਕੌਂਸਲ ਜੀ ਕਿਸ ਚੀਜ਼ ਦੀ ਵੇਟ ਕੀਤੀ ਜਾ ਰਹੀ ਹੈ ਹੁਣ ਕੋਈ ਕਾਰਵਾਈ ਤੁਸੀਂ ਦੋਨੋਂ ਪਰ ਦਾ ਇਹ ਹੋ ਚੁੱਕਿਆ ਜੀ ਅਸੀਂ ਇੱਥੇ ਖੜੇ ਸੀ ਲਾਅ ਐਂਡ ਪ੍ਰੋਬਲਮ ਲਈ ਹਾਂਜੀ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਾ ਆਵੇ ਕਿਸੇ ਤਰ੍ਹਾਂ ਦੀ ਉਸ ਕਰਕੇ ਇੱਥੇ ਹੁਣ ਤੱਕ ਮੌਜੂਦ ਸੀਗੇ ਅਸੀਂ ਹੁਣ ਦੋਨੋਂ ਪਕਸ਼ਾਂ ਦੀ ਤੁਸੀਂ ਸੁਣ ਰਹੇ ਹੋ ਹੁਣ ਕੀ ਕਾਰਵਾਈ ਉਹ ਆਪਸ ਵਿੱਚ ਡਾਕਟਰ ਦੇ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਹੈਗੀ ਆ ਹਾਂਜੀ ਤੇ ਉਹ ਦੇਖ ਲੈਂਦੇ ਹੁਣ ਅੱਗੇ ਜਾ ਕੇ ਕੀ ਗੱਲਬਾਤ ਹੁੰਦੀ ਉਹਨਾਂ ਦੇ ਜਿਹੜੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਪਲੱਸ ਉਹਨਾਂ ਦੇ ਜੋ ਵੀ ਕੋਈ ਬਹੁਤ ਵਾਰ ਨਾਲ ਸੀਗੇ ਉਹ ਗਏ ਡਾਕਟਰ ਸਾਹਿਬ ਨਾਲ ਗੱਲ ਕਰਨ ਉਹ ਦੇਖ ਲੈਣੇ ਹੁਣ ਲਾਸਟ ਤੇ ਕੀ ਹੋਣਾ ਓਕੇ ਸਰ ਖੁਦਾ ਦੇ ਘਰ ਦੇਰ ਹੈ ਪਰ ਹਨੇਰ ਨਹੀਂ ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ ਮੀਆਂ ਫਰੀਦ ਅਲੀ ਸੰਪਰਕ ਕਰੋ 98-559-31-603 100% ਗਾਰੰਟੀ ਨਾਲ ਹਰ ਪਰੇਸ਼ਾਨੀ ਦਾ ਹੱਲ ਪਾਓ ਪਤੀ ਪਤਨੀ ਵਿੱਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਖੋਇਆ ਪਿਆਰ ਵਾਪਸ ਪਾਉਣਾ ਤਲਾਕ ਕੇਸ ਵਿਦੇਸ਼ ਵਿੱਚ ਪੱਕਾ ਹੋਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ ਪਿਆਰ ਵਿੱਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ